तेरी कोई मां भैन नहीं बाजी चाहिए यार साहब जी छोड़ो बाजी तेरे से मैं नौकरी लगी है लाख रुपया महीना तनखा काम भी सौखा जे है लाख रुपया महीना तनखा हाँ जी काम दस काम की काम तुम कराची जाना पैना है तू काम दस कराची जेड़े समंदर की छल जो पानी आंदा ना आहो उन्हें वेपर का अंदर करना तेरे लिए भी नौकरी लगी 2 लाख रुपया महीना तनखा 2 लाख रुपया महीने तनखा दी नौकरी काम भी सौखा काम की करना सवेरे सवेरे खंबे ते चढ़ के गिली टाकी मारनी तारा ते तेरे दंद निकले होंगे लोगों ने कहना काम खुश है ताके पहली तनखा पहली पेंशन ते होर की लैणी होर की लैणी वाह जी वाह सफाइयां ते मैं सारियां कर वाह जी वाह जी मैनू शैला कहंदे ने जी मैनू शैला दा खामद कहंदे ने किचन दे बेचे एक चूहा जी बड़ा तंग करता है सारिया रोटियां टुक जांदा है ते कड़िकी लाओ ना कड़िकी लाई दी है जी ओ फिर निकल जांदा है तुहाड़ी कड़िकी दे स्प्रिंग ढिल्ले ने चूहा चला के ओ एडा चला गया रोटी भी लै दे आ भी निकल जा लै आ जा के बैंक नहीं याद आ कपड़े बाहर नेरी चुट के आए सन कार मेरा अपने जी करोड़पति आदमी है अच्छा ऊंठा दे चलान चढ़ाउंदे ने जो काम कर रहे ओही करदे उन्होंने बैठो मैडम मेहरबानी जी सर उत्ते बैठो ना नहीं जी सोफे ते गरीब आदमी बैंदा अमीर आदमी हमेशा जमीन ते बैंदा सोफा 1500 दा जमीन लाख रुपए मरला मैं भी थल्ले ही आ जानी हां छड़ दियो फिर ओना भी थल्ले ही आ जाना जी मजा ते टकाए ने उथे ऐ करके बैठ असल ਦੇ ਵਿੱਚ ਸਾਡੀਆਂ ਬੜੀਆਂ ਜ਼ਮੀਨਾਂ ਬੜਾ ਕਾਰੋਬਾਰ ਅੱਛਾ ਬੜੀਆਂ ਫੈਕਟਰੀਆਂ ਬੜੀਆਂ ਮਿੱਲਾਂ ਕਿਹੜੇ ਰੋਡ ਤੇ ਕਦੀ ਮਸਰ ਖਾਦੇ ਨੇ ਹਾਂ ਜਿਹੜਾ ਉਹਦੇ ਚ ਰੋਡ ਆਉਂਦਾ ਉਸ ਰੋਡ ਤੇ ਨੇ ਬੜੀਆਂ ਮਿੱਲਾਂ ਸਾਡੀ ਸ਼ੂਗਰ ਮਿੱਲ ਨੇ ਅੱਛਾ ਹਾਂ ਲੱਛੇ ਬਣਾਈ ਦੇ ਨੇ ਐਡੀ ਕੋ ਮਸ਼ੀਨ ਕਰਕੇ ਲੱਛਾ ਲਾ ਜੀ ਤੁਸੀਂ ਮਿਲਣ ਕਿਨੂੰ ਆਏ ਜੀ ਮੈਂ ਵਹੀਦ ਨੂੰ ਅਸਲ ਦੇ ਵਿੱਚ ਮੈਂ ਆਪ ਕਰੋੜਪਤੀ ਆਦਮੀ ਹਾਂ ਜੀ ਅੱਛਾ ਪੈਸੇ ਨੂੰ ਕਦੀ ਅਹਿਮੀਅਤ ਨਹੀਂ ਦਿੱਤੀ ਵਾਹ ਪੈਸੇ ਲੈਂਦੇ ਮੈਂ ਪਸੀਨਾ ਪੂੰਝ ਕੇ ਸੁੱਟ ਦਿੰਦਾ ਪੈਸੇ ਨਾਲ 1000 ਰੁਪਏ ਹੈਗਾ ਜੀ ਹਾਂ ਜੀ ਦਿਓ ਸਰ ਹੈਲੋ ਬੜੀ ਮਿਹਰ ਐ ਵੇਖੋ ਇਹ ਕੀ ਤੂੰ ਮੈਂ ਕੋਈ ਅਹਿਮੀਅਤ ਨਹੀਂ ਸਮਝੀ ਉਹ ਹੈਲੋ ਐ ਕੀ ਕੀਤਾ ਹੀ ਕੀ ਹੋਇਆ ਤੈਨੂੰ ਪਤਾ ਪੈਸੇ ਕਿੰਨੇ ਮੁਸ਼ਕਿਲ ਨਾਲ ਕਮਾਏ ਜਾਂਦੇ ਨੇ ਸਾਰਿਆਂ ਨੂੰ ਪਤਾ ਹੈ ਬੜੀ ਮਿਹਨਤ ਨਾਲ ਕਮਾਇਆ ਮੈਂ ਕਿੰਨੀ ਕੁ ਮਿਹਨਤ ਹੈ ਤਵਾ ਲੋ ਕੰਦਾ ਹੋ ਗਿਆ ਮੈਂ ਚੁੱਕ ਲਵਾਂਗੀ ਛੱਡ ਦਿਓ ਮੈਡਮ ਕੀ ਕਰਦੇ ਪਏ ਕੰਦਾ ਹੋ ਗਿਆ ਨੂੰ ਮੈਂ ਬੜੀ ਮਿਹਨਤ ਨਾਲ ਕਮਾਇਆ ਮੈਂ ਚੁੱਕ ਰਹਿਣਾ ਜੇ ਤੁਸੀਂ ਐਵੇਂ ਤੂੰ ਕੀ ਇੱਥੇ ਕਰ ਰਹੇ ਹੋ ਵੱਡਿਆਂ ਚ ਚੱਲ ਬਾਹਰ ਜਾ ਕੇ ਖੇਡ ਚੱਲ ਚੱਲ ਬਾਹਰ ਕੀ ਕਰ ਰਹੇ ਤੂੰ ਚੱਲ ਯਾਰ ਮੈਂ ਤੇ ਚੁੱਕ ਲਾਂਗਾ ਮੈਂ ਕਿ ਲਾਸਟ ਇੱਕ ਅੰਦਰ ਕਰ ਲੈ ਚਲੋ ਹੌਲੀ ਹੌਲੀ ਪਹੁੰਚ ਹੀ ਗਏ ਬਾਬਾ ਇਧਰ ਬੁਲਾਉਣਾ ਮੈਂ ਹੁਣ ਹਾਂਜੀ ਬਾਬੂ ਜੀ ਕੌਣ ਹੈ ਇਧਰ ਤੇ
करोड़पति आदमी तुसी भी कहो कि करोड़पति है नहीं तो मैं दस दिया कि पैसे देने मालक लगा अपने वाले मालक ही बनी फिरदा मामे हां मालक लगे 18-19 साल तो इथे काम करन दे ते मालकार गई हो जांदा अच्छा अच्छा पहले दी अम्मी इथे काम करदी सी ना हां फिर ए हो गया खानदानी नौकर है हां फिर देख काम ते काम देख काम ते काम हां जी बड़ा काम करदे ए भी बड़ा काम करदा जी हां इने दे घर गया फिर राती काम होया सी ना हां अब्बा जी कहंदे सी मुंडा ही हथों निकल गया अब्बा जी ने कहना सी 300 वध दे के आया सा ਜਿਹੜਾ ਨਿਕਲ ਜਾਏ ਉਹ ਦੇ ਕੇ ਨਹੀਂ ਆਉਂਦਾ ਆ ਦੇ ਕੇ ਨਹੀਂ ਆਉਂਦਾ ਚੱਲ ਗਰੀਬ ਆ ਸੜਕ ਤੇ ਜਨਾਜ਼ਾ ਪਿਆ ਸਾਰੇ ਬੰਦੇ ਵਜ਼ੂ ਕਰਨ ਦੇ ਇਹ ਜਾ ਕੇ ਜਨਾਜ਼ੇ ਨੂੰ ਕਹੀ ਜਾਂਦਾ ਓਏ ਨਿਕਲ ਜਾ ਹਾਲੇ ਵੀ ਟਾਈਮ ਹੈ ਗਈ ਇਹ ਕਿ ਇਹ ਕੇਸ ਮਾਰ ਕੇ ਪਿਆ ਰਹਿ ਜਾਂਦਾ ਮੈਂ ਨਹੀਂ ਜਾਣਾ ਚੱਪੜ ਦੇ ਕਿਨਾਰੇ ਖਲੋਤਾ ਇਹਨੂੰ ਇੱਕ ਬੰਦਾ ਕਹਿੰਦਾ ਬਾਜੀ ਇਹ ਚੋਂ ਕਾਰ ਲੰਘ ਜਾਏਗੀ ਕਹਿੰਦਾ ਜੀ ਲੰਘ ਜਾਏਗੀ ਉਹਨੇ ਕਾਰ ਵਿੱਚ ਵਾਰੀ ਸਾਰੀ ਡੁੱਬ ਗਈ ਬਾਹਰ ਆ ਕੇ ਕਹਿੰਦਾ ਤੁਸੀਂ ਤੇ ਕਹਿੰਦਾ ਲੰਘ ਜਾਏਗੀ ਮੇਰੀ ਗੱਡੀ ਡੁੱਬ ਗਈ ਕਹਿੰਦਾ ਪਤਾ ਨਹੀਂ ਜੀ ਦੋ ਬਤਕਾਂ ਦੇ ਹੁਣੇ ਲੰਘ ਗਈਆਂ ਸਨ ਉਹ ਫੌਕਸੀਆਂ ਸੀ ਨਾ ਫੌਕਸੀਆਂ ਇੱਕ ਨਜਮ ਕੋ ਸੀ ਇੱਕ ਛੱਪੜ ਜੀ ਸੀ ਚਿੜੀਆ ਘਰ ਨੇ 50,000 ਰੁਪਏ ਮਹੀਨੇ ਤੇ ਨੌਕਰੀ ਕੀਤੀ 60,000 ਕਰਤਾ ਉਹਨਾਂ ਨੇ ਹਾਂਜੀ ਉਹ ਕਹਿੰਦਾ ਇਹ ਉਹਨਾਂ ਨੇ ਕਹਿੰਦਾ ਕੰਮ ਕੀ ਕਰਨਾ ਉਹ ਕਹਿੰਦਾ ਸਾਡਾ ਰਿਛ ਮਾਰ ਕੇ ਉਹਦੀ ਖਲ ਪਾ ਕੇ ਤੂੰ ਤਮਾਸ਼ਾ ਕਰ ਲੈ ਬੱਚਿਆਂ ਨੂੰ ਸੁਣ ਇਹ ਕਹਿੰਦਾ ਠੀਕ ਇਹ ਖਲ ਪਾ ਕੇ ਤਮਾਸ਼ਾ ਕਰ ਰਿਹਾ ਸ਼ਾਵਾ ਜਵਾਨਾ ਸ਼ਾਵਾ ਆਟਾ ਲਿਆ ਵੀ ਹੋਰ ਇਹ ਰੇਜ ਕਰਕੇ ਛਲਾਂਗ ਵਾਲੀ ਉੱਡ ਕੇ ਸਿੱਧਾ ਸ਼ੇਰ ਦੇ ਪਿੰਜਰੇ ਉੱਥੇ ਜਾ ਕੇ ਰੌਲਾ ਪਾਤਾ ਉਹ ਸ਼ੇਰ ਹੀ ਆ ਲੋਕੋ ਬਚਾਓ ਸ਼ੇਰ ਹੀ ਉਹ ਸ਼ੇਰ ਨੇ ਰੱਖ ਕੇ ਚਪੇੜ ਮਾਰੀ ਉਹ ਕਹਿੰਦਾ ਕੁੱਤੇ ਦੇ ਆ ਪੁੱਤਰਾ ਮੇਰੀ ਵੀ ਨੌਕਰੀ ਗਵਾਉਂ ਏ ਰੱਖ ਕੇ ਚਪੇੜ ਮਾਰੀ ਉਹਨੇ ਚੱਲ ਅੰਦਰ ਚੱਲ ਅੰਦਰ ਹਮਸਾਇਆ ਦਾ ਬੰਦਾ ਫੌਤ ਹੋ ਗਿਆ ਇਹਨੂੰ ਮੈਂ ਕਿਹਾ ਜਾ 2 ਮਿੰਟ ਦਰੀ ਤੇ ਬਹਿ ਕੇ ਆ ਜਾ ਇਹ ਜਾ ਕੇ ਬੈਠਾ ਉਸੇ ਟਾਈਮ ਵਾਪਸ ਆ ਗਿਆ ਮੈਂ ਕਿਹਾ ਕੀ ਹੋਇਆ ਕਹਿੰਦੇ ਯਾਰ ਮੈਂ ਇੰਨੀ ਦੇਰ ਬੈਠਾ ਰਿਹਾ ਉੱਤੇ ਕਿਸੇ ਨੇ ਹੱਸ ਕੇ ਬੁਲਾਇਆ ਹੀ ਮੈਂ ਸਮਝਿਆ ਸਾਰਿਆਂ ਫੌਤ ਕੀ ਤੇ ਗਿਆ ਸੀ ਜਾਂ ਭੈਣ ਦੇ ਨਿਉਂਦਰੇ ਤੇ ਗਿਆ ਸੀ ਓਏ ਉਹਦੇ ਸਾਹਮਣੇ ਨਾ ਸਾਲਾ ਸਾਲਾ ਬਹੁਤਾ ਗਿਆ ਜਿਹੜਾ 300 ਹੈ ਹੀ ਮੇਰਾ ਸਾਲਾ ਨਿਕਲ ਜੇ ਮੇਰੀ ਗੱਲ ਸੁਣੋ ਐਨੇ ਆਂਦੇ ਮੈਂ 1000 ਰੁਪਏ ਲੈ ਲਿਆ ਕਿੰਨੀ ਮਿਹਨਤ ਨਾਲ ਕਮਾਇਆ ਮੈਂ ਪੈਸਾ ਮੈਨੂੰ ਪਤਾ ਉਹ ਤਾਂ ਕੋਈ ਲਾ ਲਈਓ ਸਾਲਿਆ 1000 ਦੀ ਇਹਨੂੰ ਮੈਂ 1000 ਰੁਪਏ ਵਾਪਸ ਕਰ ਨਾ ਮੰਗੋ ਮੇਰੀ ਬਿਸਤੀ ਕਰਾਉਣੀ ਹੈ ਕੀ ਹੋ ਗਿਆ ਤੈਨੂੰ ਹੈ ਕਿਸ ਤਰ੍ਹਾਂ ਮੈਂ ਪੈਸੇ ਕਮਾਇਆ ਮੈਨੂੰ ਪਤਾ ਮੈਂ ਉੱਥੇ ਫੋਟੋਆਂ ਖਿੱਚਣ ਦੇ ਹਾਂ ਜਿਸ ਤਰ੍ਹਾਂ ਤੂੰ ਕਮਾਇਆ ਮੈਂ ਸਾਰੇ ਦੱਸਾਂ 1000 ਦੀ ਇਹ ਕਰਕੇ ਉਹ ਛੱਡ ਦੇ ਰਾਤ ਦਿਨ ਦਿਨ ਪੱਲਿਓਂ ਪਾਈ ਜਾਣ ਲਈ ਗਾਣੇ ਤੇ ਰਾਤ ਨੂੰ ਹੀ ਹੁੰਦੇ ਨੇ ਨਾ 1000 ਰੁਪਿਆ ਚੁੱਕ ਤੇ ਵਾਪਸ ਕਰ ਉਹਰੇ ਮੈਨੂੰ ਆਜੋ ਦੇਖੋ ਵੀ ਕੋ ਲੈ ਗਏ ਅੰਦਰ ਵੀ ਭੁੱਖਾ ਹੀ ਸੀ ਕੋਈ 8000 ਰੁਪਿਆ ਤੇ ਇਹਦਾ ਪਾਣ ਲੈ ਕੇ 300 ਆਪ ਰੱਖ 700 ਮੈਨੂੰ ਦੇ ਦਿਹਾੜੀ ਮੈਂ ਲਾਈ ਹੈ ਗਰੀਬਾਂ ਨੂੰ ਦੇ ਦਾਂਗੇ 700 ਬਲਕਿ ਅੱਧੇ ਅੱਧੇ ਕਰੋ ਉਹ ਮੇਰੀ ਤਾਰ ਵੀ ਖਿੱਚ ਕੇ ਲੈ ਗਿਆ ਇਹ ਤਾਰ ਕਿੱਥੋਂ ਪਵਾ ਹੁਣ ਕੋਠੇ ਤੇ ਚੜ ਕੇ ਮੇਨ ਤਾਰਾਂ ਨੂੰ ਹੱਥ ਪਾਰਾ ਕੇ ਤਾਰ ਨਹੀਂ ਪੈਗੀ ਤੂੰ ਤੇ ਬੂਤਾ ਪੈ ਜਾਣਾ ਨਾਲੇ ਤਾਰ ਪਾਵਾਂ ਨਾਲੇ ਗੂਦਾ ਪਾਵਾਂ ਆ ਦੋ ਟਿਕਟਾਂ ਬੁੱਕ ਕਰਾ ਸ਼ਾਲੀ ਮਾਰ ਟ੍ਰੇਨ ਤੇ ਉੱਥੇ ਮਨੀਰ ਬੈਠਾ ਹਾਂ ਹੈਲੋ ਹਾਂਜੀ ਜਨਾਬ ਰੇਲਵੇ ਸਟੇਸ਼ਨ ਸਾਹਿਬ ਕੀ ਹਾਲ ਹੈ ਜਵਾਈ ਨੂੰ ਕੀਤਾ ਹੀ ਜੀ ਜਨਾਬ ਮੈਂ ਬੋਲ ਰਿਹਾ ਹਾਂਜੀ ਸ਼ਾਲੀ ਮਾਰ ਕਿਨੇ ਵਜੇ ਜਾਣੀ 3:30 ਆਵਾਮੀ 4:30 ਤੇਜ਼ ਕਾ 6:30 ਉਹਨੇ ਜੀ ਜਾਣਾ ਨਹੀਂ ਉਹਨਾਂ ਕੋਲ ਨਹੀਂ ਮਾਰ ਜਾ ਲੈਣਾ ਪਾਰ ਕਰਨੀ ਆ ਇਹ ਲੈਣਾ ਤੋਂ ਪਾਰ ਰੰਦਾ ਚੰਗੜ ਹੈ ਨਾ ਕੀ ਲਿਖ ਬੈਠਾ ਕੀ ਲਿਖ ਓਏ ਓਏ ਅੰਮੀ ਨਿਕੜਾਈ ਆਇਆ ਓਏ ਅੰਮੀ ਕਾ ਵੀ ਗੁੱਸਾ ਹੀ ਕਰ ਗਿਆ ਯਾਰ ਤੂੰ ਪਰਜਾਈ ਹੈ ਤੇਰੀ ਅੱਛਾ ਪਰਜਾਈ ਹੈ ਤੇਰੀ ਇਹ ਤਾਂ ਭਾਬੀਆਂ ਰਲ ਨਹੀਂ ਗਈਆਂ ਹੁਣ ਕਾਬੂ ਆਇਆ ਸਲਾਮ ਅਲੈਕੁਮ ਵਾਲੇਕੁਮ ਸਲਾਮ ਅਲੈਕੁਮ ਜਲ ਦੌੜ ਕੇ ਨਾ ਪਿਛੋੜ ਤੋਂ ਚਾਹ ਲੈ ਗਿਆ ਮਾਮਾ ਉੱਥੇ ਭੇਜ ਜਿੱਥੋਂ ਚਾਹ ਵੀ ਆ ਜੇ ਮੈਂ ਵੀ ਆ ਜਾ ਹਾਂ ਬੰਦਾ ਲੈਣ ਚਾਹ ਜਾਂਦਾ ਘੰਟਾ ਵੱਧ ਲੱਗ ਜੇ ਪਿਸ਼ੌਰੀ ਕਾਵਾ ਬਣ ਜਾਂਦਾ ਨਾ ਚਾਹ ਚਾਹੀਦੀ ਨਾ ਤੂੰ ਚਾਹੀਦਾ ਸਮਝ ਯਾ ਕੁੜੀਆਂ ਦੀ ਸਮਝ ਨਹੀਂ ਆਉਂਦੀ ਕਾਲੇ ਨਾ ਫਸੀ ਤੇ ਨਾ ਫਸੀ ਉਹ ਮੇਰੇ ਨਾਲ ਕੀ ਯਾਰ ਮੈਂ ਨੇਰੇ ਚ ਡਿੱਗ ਪੈਣਾ ਯਾਰ ਉਹ ਸਹੀ ਉਹ ਵੈਸੇ ਹੈ ਛੋਟਾ ਉਹ ਛੱਡ ਦੇ ਤੈਨੂੰ ਗਲਤ ਫਹਿਮੀ ਹੋਈ ਆ ਮੈਂ ਦੁਪਹਿਰੇ ਬੋਤਲ ਲਵਾਈ ਆ ਕਿੰਨਾ ਦੇ ਮਗਰ ਪਏ ਆ ਸਿਆਣੇ ਨੇ ਪਤਾ ਕੀ ਫਰਮਾਇਆ ਕੀ ਚਿੜੀਆਂ ਦੀ ਨਾ ਵੋਟਾਂ ਦੀ ਗੱਲਾਂ ਦੀ ਨਾ ਹੋਟਾਂ ਦੀ ਇੱਥੇ ਗੰਜੇ ਗੁੰਜੇ ਵੀ ਚੱਲ ਜਾਂਦੇ ਇੱਥੇ ਗੱਲ ਹੈ ਯਾਰੋ ਨੋਟਾਂ ਦੀ ਆ ਜੀ ਹੈ ਆ ਸ਼ੇਰ ਲਗਾ ਟਾਂਗੇ ਦੀ ਟੇਪ ਤੇ ਨੱਚਣ ਵਾਲਿਆ ਚਲ ਬਕਵਾਸ ਖਾ ਰਹੇ ਯਾਰ ਆਪ ਕੇ ਲਈ ਇੱਕ ਸੁੱਤਲ ਛੇ ਲਿਖਾ ਹੈ ਮੇਰੇ ਵਾਲੀ ਵੀ ਗੱਲ ਕਰਦਾ ਮੈਂ ਕੱਪੜੇ ਨਹੀਂ ਹਾਂਜੀ ਇਰਸ਼ਾਦ ਇਰਸ਼ਾਦ ਤੇ ਖਲੋਤਾ ਮਲਤਾਰ ਸਾਹਿਬ ਦੇ ਨਾਲ ਲੱਲਾ ਹਾਂ ਉਹ ਤੇ ਇੱਥੇ ਹੀ ਆ ਤੇ ਬਗਾਰ ਤਾਂ ਵਿੱਚ ਹੀ ਲੈ ਜਾ ਹਾਂ ਹੋ ਉਹ ਕੋਈ ਗੱਲ ਕਰੀ ਹਾਂ ਹੈ ਸਲਾ ਮੈਂ ਮੱਝ ਵੇਚਣਾ ਮੈਂ ਗਾਂ ਵੇਚਣਾ ਵਜਾ ਕੀ ਨਸ ਜਾਂਦੀਆਂ ਨੇ
चल जा पता कर कोई होर ना लिख बैठे के लिख बैठा पता कर दा।